यार एक ते मैं रफीक भी नहीं समझ आती चाहता की बंदा यार 33 बारी फोन कर लिया यार बंदा फोन ही चुक लेंदा हल है हम फिर कर ले यार हेलो यार रफीक की हो गया यार फोन ही नहीं चुकता यार है उंज तू हाथ चुकी फोन चुकता नहीं भाई मैं तेनू कई कई बार फोन कर लिया हूं तो मैं नैटवर्क वाले कह लग पे कि तेन को होर बंदा नहीं लगता हाँ वो कितने रह गया बंदा तेरा यार काम वाला पेंट वाला और फिर टाइम वेक ही हो गया रात हो गई यार अच्छा अच्छा वो काम ती सी उत्थे तो लग गई नहीं दिहाड़ी वो करो नहीं कि ओवर टाइम ला रहा उसे पेज यार उन्होंने कल है सुबह तो इधर काम शुरू करना यार तेन पता टाइम तो इन्ना है ही नहीं शादी के सिर है हैं पाओ तुम कह आ जाए मेरे वाल अच ताकि मैं वो दिखा रही सारा घर की लोकेशन ताकि पता लगे भी कि काम चार बंदे है वो कि नहीं मेरा मतलब भी ठेका ठूका लेंदा काम का कोई कारीगर है ना वो आहो आहो काम तेन पता तेरे सामने काम ज्यादा है हाँ वो मैं कहना भी काम निबड़ दे दिन फटाफट चल ठीक है नंबर देता उन्होंने मेरा ओके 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 आहो उनकी अपना गली स्थिति ना की अगर आखरत मेरा मतलब कब्रस्तान उन सामने कार ओके ओके चल ठीक है मैं वेट कर रहा हूँ हद हो गई यार सवेर का सिख पा मारे उठो बंद कोई और काम भी कर लिया जाके यार नहीं नहीं यही कार है खबर दराना गेट लगा ये आहो यही है दूरों आ बड़ी देर का नहीं नहीं बस काम जिथे अपनी आदत जिथे काम शुरू करो खत्म करके आई खत्म हो गया तुम विखाओ सवेरे तो शुरू कर देंगे अल्लाह खैर करेगा और फिर मैं तुम्हें दिखा दे आओ जी भाई बिस्मिल्लाह आओ हजरा आओ जी आइए आगे आगे भाई बिस्मिल्लाह बिस्मिल्लाह जनाब मैं तुम्हें जी जी भाई अच्छा जी ए है जी गैराज हां जी ठीक हो गया भाई देख ले जी आ वेख ले आइए भाई ए दीवार वेख ले हां दीवार वेख रहे भाई जगह जगह तू भाई की करना वे वेनो पा बेफिक्र सारा खराब है टाइम थोड़ा है ये तू छड़ दे छड़ दियो आओ इनु रहने दे छोड़ो परे क्योंकि टाइम शॉर्ट है इना ते वैले तो टाइम है ही मैंने एंट्रेंस है अच्छा चलो तुम्हारी मर्जी और बखाओ जड़ा कराना जी कोई अंदर अंदर ली साइड मार आ जाओ भाई आ जाओ कोई छड़ दियो तुसी रहन दियो जी बंदा यार है तो सारा खराब है चलो तुम्हारी मर्जी इना दी अच्छा जी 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 भाई वो तो खैर हो गया है जी चलो कोई गल नहीं ए जे किचन वाली साइड भाजी इधर आओ ठीक है ठीक है ठीक हो गया भाई बरामदा भी ये तो दाल किचन भी समझ लो है हां जी किचन कमरा टाइप जो हो गया ना पूरा हां ठीक हो गया ए दीवार देख रहे हो ना हां जी देख रहे भाई ए सारी भाजी दीवार पेमाइश देख लो कमरे दी कितनी ठीक हो गया सानू समझ आ गई तुसी दसो छत है हां ठीक हो गया ए कपड़ शबड़ लगे साडे ए उतो देखो ना सारा ए प्लास्टर ते उते देखो वेखो ओ बेफिक्र हो भाई सारा उ डिस्टेंबर पता नहीं की हो जा करके पेंट भाई ऐसे अपना घर समझ के करेंगे तुसी परेशान ना हो अपना घर ना समझो इना ना वो शाम को अपने बच्चे भी लाओगे जी मेरा अपना घर ओ भाई मैं गल की तुसी टीट करी जा रहे हो अपने घर दा मकसद
ਮਕਸਦ ਹੈਗਾ ਕਿ ਆਪਣਾ ਘਰ ਤੇ ਮੇਰੀ ਰੀਜ ਨਾਲ ਕੰਮ ਕਰਾਂਗੇ ਯਾਰ। ਮੈਂ ਕਹਿ ਰਿਹਾ ਨਾ ਮੈਂ ਕਿਹੜੀ ਤੁਹਾਡੇ ਕੋਲ ਰਜਿਸਟਰੀ ਮੰਗ ਲਈ ਭਾਜੀ, ਕੀ ਹੋ ਗਿਆ ਜੀ? ਮੈਨੂੰ ਰਫੀਕ ਸਾਹਿਬ ਨੇ ਦੱਸਿਆ ਸੀ ਕਿ ਭਾਈ ਆਪਣੇ ਬੰਦੇ ਨੇ ਵਿੱਕੀ ਸਾਹਿਬ ਅਸੀਂ ਤੇ ਬੜੀ ਖੁਸ਼ੀ ਨਾਲ ਆਇਆ ਤੇ ਕੰਮ ਕਰਨ ਟੈਨਸ਼ਨ ਨਾ ਲਓ। ਮੇਰੀ ਇੱਕ ਮਕਸਦ ਨਹੀਂ ਸਮਝੀ ਇਹਨਾਂ ਨੇ, ਵੀ ਟਰੱਕ ਭਰ ਕੇ ਬਾਹਰ ਸਮਾਨ ਲਾ ਜੇ ਕਿ ਆਪਾਂ ਕਰ ਕੀ ਹੋ ਗਿਆ। ਲੋ ਆਜੋ ਅਸੀਂ ਮਿਹਨਤ ਮਜ਼ਦੂਰੀ ਕਰਨ ਆਏ ਆ, ਤੁਹਾਨੂੰ ਅੱਲਾ ਪਾਕ ਜੁਗ ਜੁਗ ਜਿੰਦੇ ਰਵੇ ਇਸ ਘਰ ਤੇ। ਉਹ ਦੀਵਾਰ ਵੇਖ ਰਹੇ ਸਾਹਮਣੇ? ਹਾਂਜੀ ਭਾਈ ਵੇਖ ਰਹੇ। ਰੁਕਨ ਸਾਰਾ ਬੇੜਾ ਕਰ ਹੋ ਗਿਆ, ਪੁੱਤ ਨਹੀਂ ਕਿਵੇਂ ਕਰ ਗਿਆ ਬੰਦਾ ਕੰਮ ਯਾਰ। ਤੇ ਅੱਬੇ ਅਥਲੇ ਵੇਖੋ ਸਾਰੀ। ਹਾਂਜੀ ਕਰਾਓ ਭਾਈ। ਹਾਂਜੀ ਭਾਈ ਬਿਲਕੁਲ। ਉੱਤੋਂ ਵੀ ਦੇਖੋ ਨਾ ਕੀ ਉਹ ਸਾਰਾ ਉਹ ਬੇੜਾ ਕਰ ਹੋ ਗਿਆ, ਕਾਲਾ ਕਾਲਾ ਹੋ ਗਿਆ ਪਰਾਂ। ਤੇ ਇਹ ਛੱਤ ਵੇਖ ਰਹੇ? ਵੇਖ ਲਈ ਵੇਖ ਲਈ ਸਾਰੀ ਹੈ ਜੀ। ਹਾਂਜੀ ਭਾਈ ਇਹ ਦੇਖ ਲਓ ਵੀ ਮੈਚ ਦੀ ਕਿੰਨੀ ਕੇ। ਹਾਂਜੀ ਹਾਂਜੀ ਟਾਈਮ ਥੋੜਾ ਹੈ ਸੱਚ ਨਾ। ਅੱਛਾ ਅੱਛਾ ਕੋਈ ਗੱਲ ਨਹੀਂ, ਟਾਈਮ ਥੋੜਾ ਹੈ ਤੇ ਕੰਮ ਬਹੁਤ ਜ਼ਿਆਦਾ ਹੈ। ਅੱਛਾ ਅੱਛਾ ਕੋਈ ਗੱਲ ਨਹੀਂ, ਵੀ ਛੱਡ ਦਿਓ। ਹਾਂ ਆਹੋ ਇਹਨੂੰ ਵੀ ਰਹਿਣ ਦਿਓ, ਟਾਈਮ ਨਹੀਂ ਹੈਗਾ ਕਿਉਂਕਿ ਵਿਆਹ ਦੇ ਸਿਰ ਤੇ ਉਹ ਵੀ ਛੱਡਦੇ ਪਏ, ਇਹ ਵੀ ਛੱਡਦੇ ਪਏ। ਜਿਹੜਾ ਕਰਾਣਾ ਉਹ ਵਿਖਾਉ ਨਾ, ਜਿਹੜਾ ਛੱਡ ਦੇਣਾ ਉਹ ਨਾ ਵਿਖਾਉ। ਮੈਂ ਤੁਹਾਨੂੰ ਦੱਸ ਰਿਹਾ ਨਾ ਜਿਹੜੇ ਕੰਮ ਵਾਲੀ ਗੱਲ ਉਹ ਕਰੋ ਤੁਸੀਂ। ਅੱਛਾ ਇਹ ਨਾਲ ਵਿੱਚ ਬੈਕ ਸਾਈਡ ਤੇ ਐਡਾ ਹੀ ਕਮਰਾ ਲਿਖੋ। ਅੱਛਾ ਇਹ ਕਮਰਾ ਜਿਹੜਾ ਪਿੱਛੇ। ਅੱਛਾ ਅੱਛਾ ਠੀਕ ਹੋ ਗਿਆ, ਠੀਕ ਹੋ ਗਿਆ। ਐਡਾ ਹੀ ਵੇਖ ਹਿਸਾਬ ਲਾ ਲਓ, ਵੇਖੋ ਨਾ ਇਹ ਦਰਵਾਜ਼ੇ ਕੋਲ। ਆ ਠੀਕ ਹੋ ਗਿਆ, ਕੋਈ ਗੱਲ ਨਹੀਂ, ਐਡਾ ਹੀ ਕਮਰਾ ਹੈ ਮਤਲਬ ਇਹੀ ਹੈ ਸਭ ਸਮੇਂ ਨੂੰ, ਯਾਨੀ ਇੰਨਾ ਹੀ ਹੈਗਾ ਏਰੀਆ। ਠੀਕ ਹੈ ਉਹ ਸਾਰਾ ਜਿਹੜਾ ਨਾ ਜੀ ਉਹ ਸਾਰਾ ਤੁਸੀਂ ਨਾ ਜੀ ਠੀਕ ਹੈ ਭਾਈ ਉਹ ਛੱਡ ਦੇਣਾ, ਕਿਉਂਕਿ ਫਿਰ ਇੱਥੇ ਗੱਲ ਹੀ ਸਮਝ ਉਹ ਅੰਦਰ ਹੋ ਗਿਆ, ਇੱਥੇ ਨਾ ਹੋਇਆ ਤੇ ਬੁਰਾ ਲੱਗੇ ਭਾਈ ਨੇ। ਮੇਰੇ ਖਿਆਲੋਂ ਤੁਹਾਡਾ ਮਕਾਨ ਮੁੱਕ ਗਿਆ, ਇਹ ਕੀ ਕੀ ਛੱਡਣਾ ਜੀ? ਇਹ ਕੰਮ ਤੁਸੀਂ ਕਰੇ ਬਹੁਤ, ਇਹ ਮਕਾਨ ਤੇ ਮੁੱਕ ਗਿਆ ਤੁਹਾਡਾ ਤੇ ਕੰਮ ਕਰਨਾ ਕੀ ਫਿਰ ਅਸੀਂ? ਟਾਈਮ ਤੇ ਹੈ ਹੀ ਨਹੀਂ ਨਾ ਮੇਰੀ ਗੱਲ ਸਮਝ, ਕੰਮ ਬਹੁਤ ਭਾਈ। ਉੱਥੋਂ ਤੁਸੀਂ ਸ਼ੁਰੂ ਹੋਏ ਹੋ, ਇੱਥੇ ਤੁਹਾਡਾ ਮਕਾਨ ਮੁੱਕ ਗਿਆ, ਉੱਥੋਂ ਤੁਸੀਂ ਕਿਹਾ ਛੱਡ ਦੇ ਛੱਡ ਦੇ, ਕਮਰਾ ਵੀ ਛੱਡਤਾ, ਮੈਨੂੰ ਕਾਹਦੇ ਲਈ ਬੁਲਾਇਆ ਜੀ? ਤੁਸੀਂ ਇਹ ਗੱਲ ਛੱਡ ਦਿਓ ਫਿਲਹਾਲ, ਹੈ ਤੇ ਵੇਖ ਲਿਓ। ਵੇਖ ਤੇ ਲਿਆ ਲੇਕਿਨ ਬਹੁਤ ਭਾਈ ਜੀ ਨਾਲ ਉੱਤੇ ਬੜਾ ਕੰਮ ਹੈ। ਕਿੱਥੇ ਕੰਮ ਹੈ? ਉੱਤੇ ਬੜਾ ਕੰਮ ਹੈ ਜੀ, ਉੱਤੇ ਡੇਢ ਮਰਲੇ ਦਾ ਤੁਹਾਡਾ ਮਕਾਨ, ਉੱਤੇ ਕੀ ਨਾਲ ਮੋਟਰਵੇ ਸ਼ੁਰੂ ਹੋ ਜਾਂਦੀ ਹੈ, ਕਿੰਨਾ ਕੰਮ ਹੈ? ਕਿਹੜਾ ਮਕਾਨ ਹੈ? ਇਹ ਮਕਾਨ ਭਾਵੇਂ ਤੁਹਾਡਾ ਡੇਢ ਦੋ ਮਰਲੇ ਦਾ ਮਕਾਨ ਹੈ, ਥੱਲੇ ਤੁਸੀਂ ਉਹਦੇ 'ਚ ਵੀ ਕਮਰੇ ਛੱਡਤੇ, ਬਰਾਂਡਾ ਛੱਡਤਾ, ਗਰਾਜ ਛੱਡਤਾ, ਉੱਤੇ ਕੀ ਉੱਤੇ ਨਾਲ ਡਿਫੈਂਸ ਸ਼ੁਰੂ ਹੋ ਜਾਂਦਾ? ਡੇਢ ਮਰਲੇ 'ਚ ਤੂੰ 5-6 ਚੀਜ਼ਾਂ ਛੱਡ ਬੈਠਾ ਇੱਥੇ। ਅੱਛਾ ਜੀ ਤੇ ਮਕਾਨ ਤੇ ਤੇਰਾ ਵੀ ਬੜੀ ਦੇਰ ਦਾ ਮੁੱਕ ਗਿਆ। ਅੱਛਾ ਭਾਈ ਚਲੋ ਕੋ ਜੜਾ ਕਰਨਾ ਵੇਖ ਲੈਣੇ ਫਿਰ ਭਾਈ, ਸਾਡੇ ਤਾਂ ਸਮਝੋ ਬਾਹਰ ਹੈ, ਉੱਤੇ ਬੜਾ ਕੰਮ ਹੈ। ਮੈਨੂੰ ਤਾਂ ਰਫੀਕ ਸਾਹਿਬ ਨੇ ਵੀ ਕਿਹਾ ਸੀ ਕਿ ਕੰਮ ਬਹੁਤ ਹੈ। ਉਹ ਰਫੀਕ ਸਾਹਿਬ ਨੇ ਠੀਕ ਕਿਹਾ? ਇਹ ਤਾਂ ਛੱਡਣ ਵਾਲਾ ਬਹੁਤ ਕੰਮ ਹੈ ਨਾ, ਛੱਡਤਾ ਕਰਨ ਵਾਲਾ ਕੰਮ ਕਿਹੜਾ ਉਹ ਦੱਸੋ ਭਾਈ। ਉਹ ਮੈਂ ਤੁਹਾਨੂੰ ਦੱਸਦਾ ਜੀ ਭਾਈ। ਕੀ ਨਾਂ ਤੁਹਾਡਾ ਭਾਜੀ? ਮੈਨੂੰ ਪੁੱਛੋ। ਮੇਰਾ ਨਾਮ ਜ਼ੇਬੀ ਭਾਈ। ਜ਼ੇਬੀ ਭਾਈ, ਜ਼ੇਬੀ ਰੰਗ ਵਾਲਾ। ਜ਼ੇਬੀ ਭਾਈ ਗੱਲ ਇਹ ਆ ਕਿ ਕੰਮ ਸ਼ਬਦ ਦੇ ਖੈਰ ਹੁੰਦੇ ਰਹਿਣਗੇ। ਹਾਂਜੀ ਹਾਂਜੀ ਭਾਈ। ਪਾਣੀ ਸ਼ਾਨੀ ਤੁਹਾਨੂੰ? ਉਹਨੇ ਨਹੀਂ ਪਾਣਾ, ਕੋਈ ਗੱਲ ਨਹੀਂ, ਪਾਣੀ ਸ਼ਾਨੀ ਕੋਈ ਮਸਲਾ ਨਹੀਂ, ਤੁਸੀਂ ਕੰਮ ਬਹੁਤ ਲੱਗਾ ਯਾਰ, ਕੰਮ ਤੇ ਹੁੰਦੇ ਰਹਿਣਗੇ। ਉਹਨੇ ਨਹੀਂ ਪਾਣਾ ਕਰਨਾ, ਕੋਈ ਗੱਲ ਨਹੀਂ, ਤੁਹਾਡੀ ਮਿਹਰਬਾਨੀ ਯਾਰ ਆਪਣਾ। ਉਹ ਪਾਣਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੈਰ ਯਾਰ ਨਹੀਂ ਯਾਰ, ਪਤਾ ਕੀ ਗੱਲ ਹੈ, ਕੰਮ ਉਹ ਨਸੀਬਾਂ ਦੀ ਗੱਲ ਹੈ, ਕੰਮ ਚਲੋ ਅੱਲਾ ਖੈਰ ਕਰੇਗਾ ਕੋਈ। ਹਾਂ ਤੇ ਕੋਈ ਇਸੀ ਗੱਲ ਨਹੀਂ, ਆਪਣਾ ਨਿਸ਼ਾਨ ਬੇਟੇ ਪਾਣੀ ਲਿਆ, ਪੁੱਤਰ ਬੇਟੇ ਪਾਣੀ ਲਿਆ, ਮੇਰਾ ਬੱਚਾ ਪਾਣੀ ਹੈ, ਪਾਣੀ ਲਿਆ ਪਾਣ ਲਈ, ਮਿਹਰਬਾਨੀ, ਪਾਣੀ ਲਿਆ ਗਿਆ ਮੇਰਾ ਪੁੱਤਰ। ਅੱਛਾ ਜੀ ਇਹ ਬੋਲੀ ਯਾਦ ਸੀ ਤੇ ਨਹੀਂ ਰਿਹਾ, ਐ ਤੇ ਖੈਰ ਹੋ ਗਿਆ ਸੀ ਗਿਰਾਜ ਵਾਲਾ, ਐ ਵੇਖ ਲਿਓ ਪੇਂਟ। ਹਾਂਜੀ ਆ ਵੇਖ ਰਿਹਾ ਜੀ, ਗੋਲਡਨ ਹੋਇਆ, ਗੋਲਡਨ ਹੋਇਆ, ਲੇਕਿਨ ਜਗ੍ਹਾ ਜਗ੍ਹਾ ਤੋਂ ਖਰਾਬ ਹੋਇਆ ਵੀ ਨਾ। ਹਾਂਜੀ ਹਾਂਜੀ ਐ ਵੇਖੋ ਨਾ, ਜੇ ਸੋਚ ਲਾਣ ਲੱਗੇ ਬੇੜਾ ਗਰ ਕਰਤਾ ਹੈ ਤੇ ਐ ਵੇਖੋ ਡਲ ਹੋ ਗਿਆ, ਕਿਤਿਓ ਕਿਤਿਓ ਮਤਲਬ ਕਿ ਬਿਲਕੁਲ ਡਿਮ ਹੋ ਗਿਆ ਹੈ, ਇਹ ਬੇੜਾ ਗਰ ਹੋ ਗਿਆ ਨਾ ਭਾਈ, ਐ ਚਮਕਾ ਮਾਰੇਗਾ ਭਾਈ। ਅੱਛਾ ਜੀ ਲੋ ਟੈਨਸ਼ਨ ਨਾ ਲਵੋ, ਅਰੀ ਨਹੀਂ ਹੋ ਜੇ ਜ਼ਰਾ, ਮੈਂ ਕਹਿੰਦਾ ਚਮਕਾ ਮਾਰੇਗਾ, ਵੇਖ ਮੇਰਾ ਬਿਆਨ ਕਰਕੇ ਪਰੋਣਾ ਅੰਦਰ ਬੜੇ ਦਿਨ ਨਾ ਹੋ ਜੇ ਸਾਹਮਣੇ ਖੜੇ, ਮੈਂ ਕਹਿੰਦਾ ਪਤਾ ਲੱਗੇਗਾ ਕੰਮ ਹੋਇਆ, ਟੈਨਸ਼ਨ ਕਾਹਦੀ ਲੈਣੀ ਹੈ ਤੇ ਟਾਈਮ ਕਿਉਂਕਿ ਸ਼ਾਰਟ ਹੈ। ਹਾਂਜੀ ਹਾਂਜੀ ਇਹ ਵੀ ਰਹਿਣ ਦੇ, ਮੈਂ ਤੁਹਾਨੂੰ ਤੇ ਹੋਣਾ ਕੰਮ ਕਿਉਂਕਿ ਟਾਈਮ ਇੰਨਾ ਹੈ ਨਹੀਂ ਆਪਣੇ, ਭਾਵੇਂ ਟਾਈਮ ਕਿੰਨਾ ਕੁ ਸ਼ਾਰਟ ਹੈ, ਕੰਮ ਕਰਾਉਣਾ ਹੈ ਕਿ ਮੈਨੂੰ ਵਿਖਾਉਣਾ ਹੈ ਬਸ? ਆਹੋ ਉੱਤੇ ਬੜਾ ਕੰਮ ਹੈ ਭਾਈ, ਉੱਤੇ ਕਿੰਨਾ ਕੁ ਕੰਮ ਹੈ ਭਾਜੀ, ਹੈ ਅਸਲ ਕੰਮ ਉੱਤੇ ਜੇ ਭਾਜੀ, ਦੁਨੀਆ 'ਚ ਤਾਂ ਬੰਦਾ ਐਵੇਂ ਫਿਰਨ ਡਿਆ ਹੈ। ਗੱਲ ਕਿਹੜੇ ਪਾਸੇ ਲੈ ਗਏ ਭਾਜੀ ਤੁਸੀਂ, ਮੇਰੀ ਗੱਲ ਸਮਝ ਨਹੀਂ, ਅਸਲ ਕੰਮ ਉੱਤੇ ਹੀ ਹੈ, ਮੈਨੂੰ ਵਾਕਈ ਤੁਹਾਡੀ ਸਮਝ ਨਹੀਂ ਆਉਂਦੀ। ਚਲੋ ਹਾਂਜੀ ਤੇ ਮੈਨੂੰ ਤੁਹਾਡੀ ਨਹੀਂ ਆ ਰਹੀ, ਸਾਬਰ ਅਬਰ ਹੋ ਗਿਆ, ਚਲੋ ਦੇਖ ਲਿਆ ਕੰਮ, ਦੇਖੀ ਆ ਰਿਹਾ ਭਾਈ ਕੰਮ ਮੈਂ, ਚਲੋ ਅੱਲਾ ਕਰ ਕਰੇ ਮੇਰੇ ਨਾਲ ਆਓ। ਅੱਛਾ ਇਹ ਦੀਵਾਰ ਵੇਖ ਲਿਓ ਨਾਲ, ਆਹੀ ਭਾਈ ਵੇਖ ਰਹੇ ਜੀ ਸਾਰੀ, ਇਹ ਦੇਖੋ ਸਾਰਾ ਖਰਾਬ ਹੋਇਆ ਆ, ਸਾਰੇ ਖਰਾਬ ਹੈ ਭਾਈ, ਚਲੋ ਜਿਹੜਾ ਕਰਾਣਾ ਉਹ ਵਹਾਓ ਸਾਨੂੰ, ਤੋੜ ਉੱਥੋਂ ਲੈ ਕੇ ਨਾ ਜੀ ਗੇਟ ਵਾਲੀ ਸਾਈਡ ਤੋਂ। ਇੱਕ ਮਿੰਟ ਭਾਈ ਇੱਕ ਮਿੰਟ, ਇਹ ਛੱਡਣਾ ਕਿ ਵਖਾਣਾ ਖਾਲੀ? ਕਿਹੜਾ ਇਹ ਵਹਾ ਰਹੇ ਤੁਸੀਂ? ਆਹੋ ਇਹ ਖਰਾਬ ਹੋਇਆ, ਆਹੋ ਇਹ ਵੀ ਛੱਡ ਦੇਣਾ, ਆਹੋ ਇੰਨਾ ਟਾਈਮ ਤੇ ਹੈ ਨਹੀਂ ਮੈਂ, ਚਲੋ ਫਿਰ ਉੱਤੇ ਚਲੋ ਤੁਹਾਡੀ ਮਿਹਰਬਾਨੀ, ਚਲੋ ਆਜੋ ਐਂ ਵੀ, ਇਹ ਵੀ ਸਾਰਾ ਬਿਲਕੁਲ ਹਲਕਾ ਹੋ ਗਿਆ। ਹਾਂ ਭਾਈ ਆ ਤੇ ਇਹ ਛੱਡ ਦੇ, ਇਹਨੂੰ ਛੱਡੋ ਕਿਉਂਕਿ ਪਹਿਲੇ ਹਲਕਾ ਹੋ ਗਿਆ ਭਾਈ, ਤੁਸੀਂ ਮੈਨੂੰ ਬਾਹਰ ਛੱਡੋ, ਬਾਹਰ ਛੱਡੋ, ਐਵੇਂ ਛਡਾਤਾ ਮੈਨੂੰ ਬਾਹਰ ਹੀ ਛੱਡੋ ਤੁਸੀਂ, ਕੰਮ ਉੱਪਰ ਹੀ ਕਰਨਾ, ਤੁਸੀਂ ਮਖੌਲ ਉਡਾ ਰਹੇ ਮਾੜੇ ਬੰਦੇ ਦਾ ਭਾਜੀ, ਮਾੜੇ ਬੰਦੇ ਦਾ ਕਿਉਂ ਮਖੌਲ, ਹੱਦ ਹੋ ਗਈ ਹੈ। ਨਹੀਂ ਮੈਂ ਕਹਿੰਦਾ ਅੱਧੇ
दरवाजा भी करा लो, कि खराब हो गया ना, जंग लगता जगह जगह पानी खा के थुके आ गए। नहीं बारिश का पानी भी पैंदा ना, जंग पै गया जी। ਕਿਤੇ ਵੀ ਨਹੀਂ ਰਹਿ ਗਿਆ ਉਹ ਡਿਸਟੈਂਪਰ, ਸਾਰਾ ਝੜ ਗਿਆ ਹੈ। ਬਸ ਮੈਂ ਤੁਹਾਨੂੰ ਇਹ ਵਿਖਾਣਾ ਸੀ, ਇਹ ਵੀ ਛੱਡ ਦੇ ਕੀ ਖਿਆਲ ਹੈ। ਅੱਛਾ ਜੀ, ਦੀਵਾਰ ਤੇਰੀ ਆਪਣੀ ਛੱਡਣ ਲੱਗੇ, ਤਕਲੀਫ ਹੋ ਰਹੀ ਤੈਨੂੰ? ਦਿਲ ਤੇ ਕਰ ਰਿਹਾ ਦੋ ਛੱਡਾਂ ਲੈ ਕੇ, ਤੁਸੀਂ ਮਾ ਲਓ ਕੋ ਘਰ ਦੇ ਹੈ। ਕੋਈ ਗੱਲ ਨਹੀਂ, ਚਲੋ ਛੱਡ ਦੇ ਤੂੰ। ਮੈਂ ਕਹਿੰਦਾ ਇੰਨਾ ਟਾਈਮ ਹੈ ਉਹ ਛੱਡਤੀ ਭਾਈ, ਛੱਡਤੀ ਲੰਮੀ ਝੋੜੀ ਦੀ। ਮੈਨੂੰ ਮੇਰੀ ਜਾਨ ਕੋ ਤੋਂ ਛੱਡ ਰਹੀ ਤੁਸੀਂ, ਤੁਹਾਡੀ ਮਿਹਰਬਾਨੀ ਹੈ, ਮੇਰੀ ਜਾਨ ਵੀ ਛੱਡ ਦਿਓ। ਨਹੀਂ ਨਹੀਂ ਕੰਮ ਨਹੀਂ, ਇਹ ਫੁਕਰਾਈ ਦਾ ਹੁੰਦਾ। ਰੋਦੀ ਨੂੰ ਲੱਤ ਨਹੀਂ ਮਾਰੀ ਪੁੱਤਰ, ਬੜਾ ਔਖਾ ਕੰਮ। ਦੁਨੀਆ ਕਿੰਨੀ ਵੇਲੀ ਫਿਰਨ ਰਹੀ, ਕੰਮ ਕਰ। ਮੈਂ ਵੀ ਵੇਲੇ ਫਿਰ ਰਿਹਾ, ਘੰਟਾ ਹੋ ਗਿਆ ਤੁਹਾਡੇ ਨਾਲ। ਤੈਨੂੰ ਕੰਮ ਖਾ ਨਹੀਂ ਰਿਹਾ ਮੈਂ ਹੈ? ਹਾਂ ਜੀ ਵਹਾ ਜੀ, ਵਹਾਉਂਦੇ ਆ ਨਾ ਕੰਮ ਤੇ, ਵਹਾਉਣ ਦਿਓ ਭਾਈ, ਨਾਲ ਮੇਰੇ ਨਾਲ ਆ। ਇਹ ਕੰਮ ਵੇਖਣ ਦੇ ਪੈਸੇ ਦਿਓਗੇ ਹੈ? ਇਹ ਵੇਖ ਜਿਹੜਾ ਵੇਖਿਆ ਦੇ ਪੈਸੇ ਦਿਓਗੇ? ਕਦੋਂ ਤਾਂ ਮੈਂ ਤੈਨੂੰ ਵੇਖਣ ਨਹੀਂ ਆ, ਤੂੰ ਲੈ ਪੈਸੇ ਮੈਨੂੰ। ਵਾਹ, ਮੈਂ ਸ਼ਵਰੀਆ ਵਾਂ ਤੇ ਫਿਰ ਵੇਖਣ ਦੇ ਕਾਹਦੇ ਪੈਸੇ ਭਾਈ? ਕੰਮ ਭਾਈ, ਤੁਸੀਂ ਮੇਰਾ ਮਖੌਲ ਉਡਾ ਰਹੇ ਹੋ, ਤੁਸੀਂ ਕੰਮ ਨਹੀਂ ਕਰਾਣਾ ਪੁੱਤਰ। ਕੰਮ ਕਰਨਾ ਤੇ ਪੈਸੇ ਆਉਣੇ ਨਾ, ਕਿ ਐਵੇਂ ਆ ਜਾਣੇ ਨੇ? ਕੀ ਖਿਆਲ? ਉਹ ਕਰਾ ਭਾਈ ਕੰਮ ਕਰਾ, ਇਹ ਕੰਧ ਖਰਾਬ ਆ, ਬੂਹਾ ਖਰਾਬ ਆ, ਥੱਲੋਂ ਸੀੜੀਆਂ ਖਰਾਬ ਨੇ, ਬਰਾਂਡਾ ਛੱਡੀ ਜਾ ਰਿਹਾ, ਕਮਰੇ ਛੱਡੀ ਜਾ ਰਿਹਾ, ਭਰਾ ਦਾ ਵਿਆਹ ਵੀ ਛੱਡ ਦਿਓ। ਵੇਖ ਲੈ ਦੀਵਾਰ, ਵੇਖ ਲਈ ਕਿੰਨਾ ਬੁਰਾ ਹਾਲ ਹੈ। ਦੱਸ, 6 ਮਹੀਨੇ ਹੋ ਗਏ ਹਾਲੇ ਪੇਂਟ ਕਰ, 6 ਮਹੀਨੇ ਨਹੀਂ ਹੋਏ ਡਿਸੈਂਬਰ ਕਰਾਇਆ। ਇੰਜ ਹੀ ਕਰਾਇਆ ਸੀ ਜਿਵੇਂ ਮੇਰੇ ਕੋ ਕਰਾ ਰਹੇ ਹੋ ਹੈ? ਉਸ ਬੰਦੇ ਨੂੰ ਵਿਖਾਇਆ ਸੀ? ਨਹੀਂ, ਉਹ ਤੇ ਬੜਾ ਵੱਡਾ ਕਾਰੀਗਰ ਸੀ, ਮੇਰਾ ਵੀ ਕਾਰੀਗਰ ਹੀ ਹੈ ਜਿਹੜਾ ਬੇੜਾ ਕਰ ਕਰ ਗਿਆ। ਚਲੋ ਜੀ ਭਾਈ, ਕੋਈ ਗੱਲ ਨਹੀਂ। ਅੱਛਾ, ਇਹ ਮੇਰਾ ਭਰਾ ਦੀਵਾਰ ਦੀ ਸਾਰੀ ਹੈ ਨਾ, ਇਹ ਫੀਲਿੰਗ ਹੋ ਜਾਏਗੀ ਪੂਰੀ ਭਾਜੀ। ਹਾਂ, ਇਹਨੂੰ ਤੂੰ ਛੇੜ ਲੈ, ਕਿਉਂਕਿ ਇਹ ਤਾਂ ਨਜ਼ਰ ਆ ਹੀ ਨਹੀਂ ਰਹੀ, ਕੋਈ ਬਹੁਤੀ ਉੱਚੀ ਤੇ ਹੈ ਹੀ ਨਹੀਂ। ਇਹਨੂੰ ਮੈਂ ਨਹੀਂ ਛੇੜਨਾ, ਤੁਸੀਂ ਮੈਨੂੰ ਛੇੜੀ ਜਾ ਰਹੇ ਜੀ। ਨਹੀਂ ਮੇਰੇ ਕੋਲ ਤੂੰ ਛੱਡ ਦੇ ਦੋ ਫਕਰ। ਅੱਛਾ, ਇਹ ਮੇਰਾ ਭਰਾ, ਇਹ ਦੀਵਾਰ ਵੇਖਣਾ ਸਾਰੀ? ਹਾਂਜੀ, ਵੇਖ ਰਿਹਾ। ਉਹ ਉੱਥੋਂ ਲੈ ਕੇ ਤੇ ਉਹ ਉੱਥੇ ਤੱਕ ਸਾਰੀ ਨਾ। ਅੱਛਾ ਜੀ, ਇਹ ਛੱਡ ਦੇ ਹੈ। ਠੀਕ ਹੈ ਭਾਈ, ਚੱਲ। ਇੰਨਾ ਟਾਈਮ ਨਹੀਂ, ਕੰਮ ਬਹੁਤ ਜ਼ਿਆਦਾ ਮੇਰਾ ਭਰਾ। ਚਲੋ, ਮੈਂ ਤੈਨੂੰ ਪਹਿਲੇ ਕਹਿ ਦਿੰਦਾ, ਕੰਮ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭਾਈ। ਹਾਂ, ਇਹ ਛੱਡ ਦੇ ਦੋ ਫਕਰ, ਆ ਛੱਡੀ ਜਾਣਾ ਬਹੁਤ ਜ਼ਿਆਦਾ। ਟਾਈਮ ਬਹੁਤ ਹੈ, ਮੈਂ ਤਾਂ ਕਿੰਨਾ ਛੱਡ ਦੇ, ਪਾਣੀ ਛਾਣੀ ਪੀ ਲੈ ਪਹਿਲੇ, ਫਿਰ ਸੱਲੀ ਨੰਬਰ ਤੈਨੂੰ ਸਮਝਾ ਦਿੰਦਾ। ਨਿਸ਼ਾਨ ਆ ਗਿਆ ਬੇਟਾ, ਲਓ ਜੀ ਆ ਗਿਆ, ਲਓ ਜੀ ਪਾਣੀ ਹੈ, ਲਓ ਜੀ ਪਾਣੀ। ਭਾਜੀ ਓਏ, ਪਾਣੀ ਘੰਟੇ ਤੋਂ ਲੈਣ ਗਿਆ ਸੀ ਮੁੰਡਾ ਜਿਹੜਾ ਮੈਨੂੰ ਸੁਣਾਉਂਦੇ ਸੀ। ਇਹ ਤਾਂ ਛੇਤੀ ਆ ਗਿਆ, ਵੱਡੇ ਭਾਈ ਨੂੰ ਮੰਗਾਇਆ, ਸਾਡੀ ਤਾਂ ਫ੍ਰਿਜ ਖਰਾਬ ਹੈ। ਤੁਸੀਂ ਚੰਗੇ ਮਹਿਮਾਨ ਨਵਾਜ਼ੀ ਕਰਦੇ ਹੋ ਜੀ, ਤੁਸੀਂ ਮੈਨੂੰ ਥਰਲੇ ਕਿਤੇ ਨਹੀਂ ਪਾਣੀ ਤੋਂ ਬਗਾਰ ਨਹੀਂ ਜਾਣਾ, ਪਾਣੀ ਤੋਂ ਬਗਾਰ ਨਹੀਂ ਜਾਣਾ। ਇਹ ਪਾਣੀ ਤੇ ਭਾਈ ਮੈਂ ਜਿੱਥੋਂ ਮਰਜ਼ੀ ਪੀ ਲਾਂਗਾ, ਤੁਸੀਂ ਕਾਹਦੀ ਮਹਿਮਾਨ ਨਵਾਜ਼ੀ ਕਰਦੇ ਪਏ? ਇਹਦੇ ਸ਼ੁਕਰ ਕਰੋ ਮੁੰਡਾ ਪੈਦਲ ਗਿਆ ਤੇ ਛੇਤੀ ਆ ਗਿਆ, ਗੱਡੀ ਤੇ ਜਾਂਦਾ ਟਾਈਮ ਲੱਗ ਜਾਣਾ। ਭਾਈ ਮੈਂ ਪੀ ਲਾਂਗਾ ਪਾਣੀ, ਤੇਰੀ ਮਿਹਰਬਾਨੀ, ਤੂੰ ਮੈਨੂੰ ਕੰਮ ਵਹਾ, ਮੇਰੇ ਘਰ ਬੱਚੇ ਡਿੱਗਦੇ ਪਏ, ਮੈਂ ਜਾਣ ਵਾਲਾ ਬਣਾ ਭਾਈ, ਮੈਂ ਨਹੀਂ ਪੀਣਾ, ਬਸ ਤੂੰ ਮੈਨੂੰ ਕੰਮ ਵਹਾ ਭਾਈ, ਇਹਨੂੰ ਲੈ ਜਾ ਭਾਈ। ਗੱਲ ਕਰ ਰਿਹਾ ਤੂੰ? ਮੈਂ ਨਹੀਂ, ਮੈਂ ਭਾਈ ਤੇਰੀ ਮਿਹਰਬਾਨੀ, ਤੂੰ ਮੈਨੂੰ ਬੋਤਲ ਪਿਆਤੀ, ਮੈਂ ਪੀ ਲਈ, ਮੈਨੂੰ ਕੰਮ ਵਹਾ, ਮੈਂ ਜਾਵਾਂ ਚੰਗੇ ਕੂੜਾ ਆਦਮੀ ਦੇ ਘਰ। ਬੜੀ ਯਾਰ ਮੇਰੇ ਪੁੱਤਰ, ਨਹੀਂ ਪੀ ਤਮੀਜ਼ ਹੀ ਨਹੀਂਗੀ। ਲੈ ਬਈ ਦੇਬੀ, ਇਹ ਜੋ ਕਮਰਾ ਪੁੱਤਰ, ਠੀਕ ਹੈ ਵਿੱਕੀ ਸਾਹਿਬ, ਇਹ ਦਿਲ ਲਾ ਕੇ ਮੇਰਾ ਬੱਚਾ ਹੈ, ਧਿਆਨ ਨਾਲ ਵੇਖ ਲੈ ਸਾਰਾ ਕਮਰਾ, ਵੇਖ ਲੈ ਮੇਰਾ ਨਾ ਤੂੰ ਮੇਰੇ ਕੋਲ ਐ ਲੱਗਦਾ ਸਿੰਗਲ ਕੋਟ ਹੋਇਆ ਹੈ ਨਾ, ਪਤਲਾ। ਹਾਂ, ਸਿੰਗਲ ਕੋਟ ਹੋਇਆ, ਸਿੰਗਲ ਕੋਟ, ਜਿਵੇਂ ਦੁੱਧ 'ਚ ਪਾਣੀ ਪਾ ਕੇ ਨਹੀਂ ਲੋਕੀ ਵੇਚਦੇ? ਆਹੋ, ਪਤਲਾ ਜਿਹਾ ਉਹਨੇ ਡਿਸਟੈਂਪਰ ਕਰਕੇ ਨਾ, ਪਾਣੀ ਬੋਤਾ ਪਾਇਆ ਨਾ, ਪਾਣੀ ਬੋਤਾ ਪਾ ਕੇ ਤੇ ਬਿਲਕੁਲ ਸਿੰਗਲ ਕੋਟ ਕਰਕੇ ਜਾਨ ਛੁੜਾ ਗਿਆ ਹੈ। ਹਾਂ ਬਿਲਕੁਲ, ਇਹ ਮੇਰਾ ਪੁੱਤਰ ਕਮਰਾ ਬਿਲਕੁਲ ਧਿਆਨ ਨਾਲ, ਦਿਲ ਲਾ ਕੇ, ਬੜੀ ਰੀਝ ਨਾਲ ਨਾ, ਇਹ ਤੂੰ ਛੱਡ ਦੇਣਾ, ਇਹ ਨਹੀਂ ਕਰਨਾ ਹੈ। ਅੱਛਾ, ਇਹ ਰੀਝ ਲਾ ਕੇ ਛੱਡ ਦੇਣਾ? ਹਾਂ, ਤੁਸੀਂ ਦੁਨੀਆ ਕਿਉਂ ਨਹੀਂ ਛੱਡਦੇ ਹੈ? ਤੁਸੀਂ ਦੁਨੀਆ ਹੀ ਛੱਡ ਦਿਓ। ਨਹੀਂ ਨਹੀਂ, ਇਹ ਮੈਨੂੰ ਥੱਲੇ ਛੱਡ ਦਿਓ। ਕਿਉਂ? ਉਹ ਕਿਹੜਾ ਕੰਮ ਹੈ ਜਿਹੜਾ ਕਰਾਣਾ ਹੈ? ਉਹ ਕੋਈ ਤੇ ਕੰਮ ਕਰਾ ਲਾ ਖੁਦਾ ਦੇ ਬੰਦਿਆ। ਮੈਂ ਤੈਨੂੰ ਕੰਮ ਦੱਸ ਰਿਹਾ ਨਾ ਹਲੇ। ਅੱਛਾ, ਕੰਮ ਤੇ ਤੂੰ ਸਵੇਰੇ ਸ਼ੁਰੂ ਕਰਨਾ? ਮੇਰੇ ਖਿਆਲ ਨਾਲ ਤਾਂ ਪੂਰਾ ਘਰ ਮੁੱਕ ਗਿਆ, ਹੁਣ ਕੀ ਦੱਸ ਲੈ? ਕਿੱਥੇ ਮੁੱਕ ਗਿਆ? ਇਸ ਤੋਂ ਅੱਗੇ ਕੀ ਪਾਇਆ ਨੇ? ਛਾਲ ਮਾਰਦੇ ਥੱਲੇ ਮੈਨੂੰ, ਉਸ ਗੱਲਾਂ ਕਿਉਂ ਕਰਨ ਡਿਆ? ਮੇਰੇ ਤੇ ਪਰਚਾ ਕਰਵਾਉਣੀ, ਮੇਰੇ ਘਰੋਂ ਡਿੱਗੇ ਹੈ? ਪਾਗਲ ਤਾਂ ਨਹੀਂ ਹੋਇਆ? ਚਲੋ ਪੱਖਾ ਪੁੱਖਾ ਚਲਾਓ, ਸੁੱਕ ਸੁੱਕ ਜਾਵੇ, ਖੁਸ਼ਕ ਹੋ ਜਾਏ। ਆਹੋ,
ਛੱਡ ਦੇ ਤੂੰ ਇਹਨੂੰ ਆਪੇ ਛੇੜਨਾ ਹੀ ਨਹੀਂ ਦਵਾ ਕਰ ਆਹੋ ਬਾਹਰ ਆ ਤੂੰ ਕਿੱਥੇ ਪਹਿਲੇ ਵੀ ਸਮਾਨ ਸਮੂਨ ਪਿਆ ਨਾ ਹਾਂਜੀ ਕਿੱਥੇ ਚੁੱਕਦੇ ਫਿਰਾਂਗੇ ਉੱਥੇ ਪੇਂਟ ਸ਼ੇਡ ਕਰਦੇ ਫਿਰਾਂਗੇ ਨਹੀਂ ਨਹੀਂ ਨਾਲੇ ਜਿੰਨਾ ਤੁਸੀਂ ਕੰਮ ਕਰਾ ਲਿਆ ਨਾ ਇਹਨੂੰ ਹੁਣ ਸੁੱਕਣ ਦੇ ਹੋਵੇ ਕੋ ਰੰਗ ਚੋਣ ਦੇ ਆ ਹੈ ਇਹ ਹੋ ਗਿਆ ਵੇਲਾ ਤੂੰ ਹੁਜਤਾ ਕਰ ਰਿਹਾ ਤੂੰ ਨਹੀਂ ਨਹੀਂ ਹੁਜਤ ਵਾਲੀ ਗੱਲ ਨਹੀਂ ਤੁਸੀਂ ਇੰਨੀ ਦੇਰ ਦੀ ਮੇਰੇ ਨਾਲ ਜਿਹੜੀ ਗੱਲਾਂ ਬਾਤਾਂ ਕਰ ਰਹੇ ਹੋ ਕੀ ਹੈ ਕਿਹੜੀਆਂ ਮਾੜੇ ਬੰਦੇ ਦਾ ਸ਼ੁਗਰ ਲਾਈ ਜਾ ਰਹੇ ਹੋ ਕਿੱਥੋਂ ਨੁੱਕਰ ਤੋਂ ਸ਼ੁਰੂ ਹੋਏ ਘਰ ਮੁੱਕ ਗਿਆ ਕੰਮ ਨਹੀਂ ਤੇਰਾ ਹੋਇਆ ਮੈਂ ਤੈਨੂੰ ਪੂਰਾ ਘਰ ਫਰਾਇਆ ਵੇਲਾ ਮੈਂ ਕੋਈ ਗੱਲ ਕੀਤੀ ਭਾਵੇਂ ਘਰ ਮੈਂ ਤੇਰੇ ਨਾਲ ਖੱਜਲ ਨਹੀਂ ਹੋਣ ਦਿਆ ਤੇ ਥੱਲੇ ਉੱਤੇ ਪੂਰਾ ਘਰ ਮੈਂ ਤੇਰੇ ਨਾਲ ਫਿਰਿਆ ਵੇ ਆ ਮੈਨੂੰ ਤਾਂ ਸਿਰੀਆਂ ਚੜਦੇ ਜੂਸ ਵੀ ਪਿਆਇਆ ਕਮਰੇ 'ਚ ਵੜਦੇ ਵੀ ਜੂਸ ਪਿਆ ਮੈਂ ਵੀ ਖੱਪ ਰਿਹਾ ਭਾ ਕੀ ਮਤਲਬ ਆ ਮੇਰਾ ਪੁੱਤਰ ਹਾਲੇ ਕੰਮ ਬੜਾ ਪਿਆ ਆ ਜਾ ਕੰਮ ਤੇ ਹਾਲੇ ਸ਼ੁਰੂ ਹੋਇਆ ਮੇਰੀ ਛੇਤੀ ਨਹੀਂ ਮਜ਼ਾਰੀ ਆ ਚੜਦੇ ਹੁਣ ਤੇ ਆਵੇ ਆ ਵੇਖ ਰਿਹਾ ਵੇਖ ਰਿਹਾ ਭਾਈ ਬਾਹਰ ਵਾਲੀ ਸਾਈਡ ਇਹਨੂੰ ਕਹਿੰਦੇ ਮੱਥਾ ਮੱਥਾ ਹੈ ਇਹਨੂੰ ਕਹਿੰਦੇ ਮੱਥਾ ਆ ਉਹ ਮੇਰੇ ਮੱਥੇ ਨਾਲ ਨਾ ਲੱਗ ਆਹੋ ਇਹ ਮੱਥਾ ਮੇਰਾ ਪੂਰਾ ਮੇਰਾ ਬੱਚਾ ਜਿਹੜਾ ਨਾ ਮੱਥਾ ਮੇਰੇ ਮੱਥੇ ਨਾਲ ਲੱਗ ਮੈਨੂੰ ਕੰਮ ਵਾ ਹੈ ਆ ਮੱਥਾ ਵੇਖ ਲਈ ਵੇਖ ਲੈ ਇਹ ਛੱਡ ਦੇ ਮੇਰਾ ਬੱਚਾ ਜੀ ਦੁੱਧ ਤੇ ਨਾ ਕੋ ਛੱਡੇ ਛੱਡ ਲਗੇ ਕੀ ਤਕਲੀਫ ਹੋਣੀ ਹੋਣੀ ਆ ਜਾ ਆ ਜਾ ਤਕਲੀਫ ਕਾਦੀ ਹੋ ਰਹੀ ਅੱਛਾ ਹੁਣ ਛੱਡ ਦੇ ਹੌਸਲਾ ਨਾ ਹਾਰ ਇਹ ਦੀਵਾਰ ਵੇਖ ਰਹੇ ਵੇਖ ਲਈ ਬੜੀ ਕੀਮਤੀ ਦੀਵਾਰ ਹੈ ਬੱਚਿਆ ਉਹ ਦਰਵਾਜ਼ਾ ਇਹ ਛੱਡ ਦੇ ਦਰਵਾਜ਼ਾ ਛੱਡ ਦੇ ਮੈਂ ਛੱਡੀ ਬੈਠਾ ਹੈ ਛੱਡੀ ਬੈਠਾ ਦਰਵਾਜ਼ੇ ਦੇ ਪਰਲੇ ਪਾਸੇ ਜ਼ਿਆਦਾ ਕੋ ਵਾਰ ਨਹੀਂ ਲੱਗੇ ਕਿਉਂਕਿ ਬਹੁਤੀ ਕੰਦ ਹੈ ਨਹੀਂ ਉੱਥੇ ਆਹੋ ਉਹ ਮਮਤੀ ਟੈਪ ਕੀ ਇਹਨੂੰ ਕਹਿੰਦੇ ਗੁਮਟੀ ਇਹ ਮੇਰਾ ਬੱਚਾ ਇਹ ਦੀਵਾਰ ਜਿਹੜੀ ਹੈ ਨਾ ਹਾਂਜੀ ਭਾਈ ਇਹ ਤੂੰ ਕਰ ਦੇਣੀ ਦਿਲ ਨਾਲ ਰੀ ਜਲਾ ਕੇ ਬਿਲਕੁਲ ਐ ਸਫਾਈ ਸੁਥਰਾਈ ਨਾ ਇਹ ਦੀਵਾਰ ਕਰਨੀ ਹੈ ਇਹ ਕਰਨੀ ਹੈ ਪਰ ਇੰਨੀ ਕੀ ਅੱਗੇ ਨਹੀਂ ਜਾਣਾ ਮੇਰਾ ਬੱਚਾ ਇੰਨੀ ਕੀ ਇਹਦੇ 'ਚ ਕਿਹੜੀ ਅਸੀਂ ਖਾਸ ਗੱਲ ਹੈ ਕਮਰੇ ਛੱਡਤੇ ਸੀੜੀਆਂ ਛੱਡਤੀਆਂ ਪੂਰਾ ਘਰ ਛੱਡਤਾ ਇਹਦੀ ਯਾਰੀ ਮੌਤ ਕਿਉਂ ਨਹੀਂ ਪੈਂਦੀ ਹੈ ਇੱਥੇ ਕੀ ਮਰੇ ਅੱਬੇ ਦੀ ਫੋਟੋ ਲਾਣੀ ਹੈ ਜਾਂ ਤੁਹਾਡੇ ਮੁਰਸ਼ਦਾਂ ਨੇ ਕਿਹਾ ਸੀ ਕਿ ਦੀਵਾਰ ਕਰਾਉਣੀ ਹੈ ਇਹ ਦੀਵਾਰ ਨੂੰ ਚੱਟ ਕੇ ਜਵਾਨ ਹੋਇਆ ਜਾਂ ਇਹ ਕੰਧ ਡਿੱਗੀ ਨਹੀਂ ਤੇ ਤੂੰ ਮਰਨਾ ਪੂਰਾ ਘਰ ਛੱਡਤਾ ਇਹਦੀ ਵਾਰੀ ਕਿਉਂ ਨਹੀਂ ਮੌਤ ਪੈਂਦੀ ਪਈ ਨਾ ਭਾ ਮੈਂ ਵੀ ਆਪਣੇ ਪਿਓ ਦਾ ਨਹੀਂ ਗਾ ਜੀ ਮੈਂ ਕੰਧ ਕਰ ਗਿਆ ਜਿੱਥੇ ਤੂੰ ਸਾਰਾ ਕੁਝ ਛੱਡਿਆ ਨਾ ਇਹ ਮੈਂ ਛੱਡਣੀ ਇਹ ਮੈਂ ਛੱਡਣੀ ਮੈਂ ਕਰਨੀ ਨਹੀਂ ਨਾ ਨਾ ਭਾ ਮੈਂ ਕੰਮ ਕਰਦਾ ਹੀ ਨਹੀਂ ਇਹ ਪਿਆ ਕਾਰਡ ਤੇ ਇਹ ਪਿਆ ਬੁਰਸ਼ ਮੈਂ ਕੰਮ ਛੱਡਤਾ ਪੁੱਤਰ ਦਿਹਾੜੀ ਟੁੱਟੀ ਰਲਦੀ ਨਹੀਂ ਹੁੰਦੀ ਨਾਲ ਨਾ ਨਹੀਂ ਕਰੀਦੀ ਕਾਰੋਬਾਰ ਤੂੰ ਮੈਂ ਕਰਤੀ ਹੈ ਮੈਂ ਕਰਤੀ ਇੰਨਾ ਬੜਾ ਕੰਮ ਛੱਡ ਕੇ ਜਾਏਗਾ ਤੈਨੂੰ ਕਿਤੇ ਨਹੀਂ ਲੱਭਣਾ ਇੰਨਾ ਕੰਮ ਇੰਨਾ ਕੰਮ ਕਿਸੇ ਨੇ ਨਹੀਂ ਕਰਾਉਣਾ ਤੇਰੇ ਕੋ ਇੰਨਾ ਕੰਮ ਬਾਕੀ ਕਿਸੇ ਨੇ ਨਹੀਂ ਕਰਨਾ ਹੈ ਮੈਂ ਨਹੀਂ ਕਰਦਾ ਮੈਨੂੰ ਮਾਫ ਕਰ ਦਿਓ ਭਾਈ ਕੀ ਗੱਲ ਮੈਨੂੰ ਮਾਫ ਕਰ ਦਿਓ ਨਾ ਕਰ ਮੈਂ ਨਹੀਂ ਕਰਨਾ ਆਇਆ ਰਿਜ਼ਕ ਨਹੀਂ ਠੁਕਰਾਈ ਦਾ ਹੁੰਦਾ ਬਜੇ ਮੈਂ ਲੱਤ ਮਾਰੀ ਐਸ ਰਿਜ਼ਕ ਨੂੰ ਮੈਂ ਲੱਤ ਮਾਰੀ ਮੈਂ ਨਹੀਂ ਕਰਦਾ ਭਾਈ ਮੈਂ ਕੰਮ ਛੱਡਦਾ ਇੱਕ ਮਿੰਟ ਮੇਰੀ ਗੱਲ ਸੁਣ ਹਾਂ ਇਹ ਫੜ ਕਾਰਡ ਅਜੇ ਨਾ ਅੱਛੀ ਗੱਲ ਇਹ ਫੜ ਬੁਰਸ਼ ਅੱਛਾ ਸਵੇਰੇ ਮਾਵਾਂਗਾ ਰੰਗ ਵਾਲੇ ਡੱਬੇ ਵੀ ਤੈਨੂੰ ਦੇ ਜਾਗਾ ਮੈਂ ਕੰਮ ਛੱਡਿਆ ਇਹ ਤੂੰ ਸ਼ੁਰੂ ਕਰ ਲੈ ਮੇਰੀ ਜਾਨ ਛੱਡ ਮੈਂ ਨਹੀਂ ਕਰਦਾ ਕੰਮ ਉਹ ਜਾ ਭਾਈ ਮੇਰੀ ਜਾਨ ਛੱਡ ਬੀ ਉਹ ਨਾ ਨਾ ਭਾ ਬੀ ਓਏ ਉਹ ਮੈਂ ਛੱਡਤੀ ਮੈਂ ਛੱਡਤਾ ਕੰਮ ਓਏ ਉਹ ਕਾਕਾ